बिस्मिल्लाहिर्रहमानिर्रहीम, अस्सलामुअलैकुम। मैं हूं इमरान अब्बासी, आप देख रहे हैं सदाए हक कश्मीर न्यूज़ चैनल। आज मेरे साथ मुतासरा शख्स मौजूद है, इनके साथ क्या मसला पेश आ रहा है। इनकी इस खबर को शुरू करने से कबल अपने नाज़रीन को बता चलूँगा कि हमारे चैनल को सब्सक्राइब और साथ में दिए गए बेल आइकन को ज़रूर दबाएँ। इसके अलावा आप अगर हमें बोलता कश्मीर इमरान अब्बासी के साथ में फेसबुक पेज के ऊपर देख रहे हैं तो हमारे फेसबुक पेज को लाइक और वीडियो को अपने दोस्तों तक शेयर ज़रूर करें। लियाकत साहब, तुसे दसो कि तुसों के क्या मसला पेश आया। बिस्मिल्लाहिर्रहमानिर्रहीम, मैं इमरान आया हूँ आपके पास। ये अपने त्रिकोट में गया, मेरे पैसे वालदा साहब ने आए हैं। ਤੁਸ ਆਪਣੇ ਜ਼ਬਾਨਾਂ ਦੱਸ ਰਹੇ ਹੋ ਨਾ, ਪਹਾੜੀ ਵਿੱਚ ਮੈਂ ਆਪਣੇ ਪੈਸੇ ਆਏ ਵਾਲਦਾ ਨੇ ਆਇਆ ਸੀ, ਉਹਨਾਂ ਨੇ ਨਾਇਰ ਆਇਆ ਸੀ। ਅੱਛਾ, ਤੂੰ ਥੋੜ੍ਹਾ ਉੱਚਾ ਦੱਸ ਲਿਓ ਕਿ ਤੁਹਾਡੇ ਅੰਮੋ ਜ਼ਿੰਦਾ ਦੇ ਮਰੀ ਹੈ। ਅੰਮੋ ਮੇਰੇ ਫੋਤ ਹੋ ਗਏ। ਅੱਛਾ ਜੀ, ਪੈਸੇ ਆਏ ਹੈ। ਪੈਸੇ ਆਇਆ ਸੀ ਜੀ ਜੀ। ਅੱਛਾ, ਤੂੰ ਜਾਉਂ ਉਤੋਂ ਗਿਓ ਨਾ ਦਿਰਕੋੜ। ਜ਼ਾਹਰੀ ਗੱਲ ਦੀ ਸਾਨੀਆ ਨਿਸ਼ਤਰ ਸਾਹਿਬ ਆਇਆ ਤਾਂ ਕਿ ਜਿਹਨਾਂ ਲੋਕਾਂ ਨੇ ਫੋਤ ਹੋਏ ਨੇ, ਲੋਕਾਂ ਨੇ ਪੈਸੇ ਆਏ ਜੇ ਤਾਂ ਉਹ ਡੈਥ ਸਰਟੀਫਿਕੇਟ ਬਣਵਾਈ ਤਾਂ ਉਹ ਨਾਦਰਾਂ ਦਫ਼ਤਰ ਪਰ ਜਮ੍ਹਾਂ ਕਰਾਉਂਦਾ। ਤੁਸੀਂ ਜਮ੍ਹਾਂ ਕਰਾਇਆ ਸੀ ਜੀ ਜੀ, ਇਹ ਸਭ ਕੁਛ ਕਲੀਅਰ ਜ਼ੀਰ ਵਾਲਿਆਂ ਦਿੱਤਾ ਸੀ ਆਸਾਸ ਪ੍ਰੋਗਰਾਮ ਜੀ ਜੀ ਦੀਏ। ਉਸ ਦੇ ਬਾਵਜੂਦ ਤੁਸੀਂ ਕਿੰਨੀਆਂ ਆਂਡੋਂ ਤਾਂ ਨਹੀਂ ਕੀਤੀਆਂ? 10 ਆਂਡੇ ਕੀਤੀਆਂ। 10 ਆਂਡੋਂ ਕੀਤੀਆਂ ਤਾਂ ਉਹ ਤਾਂ ਕੀ ਆਨੇ, ਉਹ ਤਾਂ ਕੀ ਸਿਸਟਮ ਚੱਲਦਾ, ਉਹ ਤਾਂ ਤੁਸੀਂ ਕੀ ਆਨੇ ਰਹੇ ਜੀ? ਪਹਿਲੇ ਆਨੇ ਸੇ ਠੀਕ ਹੈ, ਦੇਸਾਂ ਵਾਜ ਤੱਕ ਉਹਨਾਂ ਨੇ ਜਾਂ ਬੇਟਾ ਜਾਂ ਬੇਟੀ ਸੀ ਫਿਰ ਦੇਸਾਂ ਕੋਈ ਹਾਲ ਨਹੀਂ। ਤੁਸੀਂ ਕੀ ਕਰ ਰਹੇ ਹੋ ਤੁਸੀਂ ਇਸ ਟਾਈਮ? ਕਿ ਕੋਈ ਹਾਲ ਨਹੀਂ, ਕੋਈ ਰੋਜ਼ਗਾਰ ਦਿਓ? ਬੇਰੋਜ਼ਗਾਰ ਬਿਲਕੁਲ, ਰੋਡ ਮੈਂ ਫਿਰਤਾ ਫੁਰਤਾ ਹੂੰ। ਅੱਛਾ, ਤੁਸੀਂ ਦੱਸੋ ਕਿ ਤੁਸੀਂ ਇਹ ਦੱਸੋ ਕਿ ਤੁਸੀਂ ਸਾਰੀ ਗੱਲ ਦੀ ਉਦੋਂ ਦਰਖਾਸਤ ਹੀ ਬਣਾਓ, ਤੁਸੀਂ ਦੇ ਛੋੜੀ ਸਾਰਾ ਕੀ ਕਰੀ ਛੁੜਿਆ। ਅਬ ਦਫ਼ਤਰ ਸਾਹਿਬ ਕੁਛ ਸੁਣਾਈ ਨਹੀਂ ਕੀਤੀ ਤਾਂ ਤੁਸੀਂ 31 ਤਾਰੀਖ ਆਖਰੀ ਸੀ ਤਾਂ ਤੁਸੀਂ ਕੀ ਮੁਤਾਲਬਾ ਕਰੇ ਹੋ ਵਜ਼ੀਰ ਇਮਰਾਨ ਖਾਨ ਕਾ, ਸਾਨੀਆ ਨਿਸ਼ਤਰ ਸਾਹਿਬ ਕਾ, ਕਿ ਕੀ ਹੋਣਾ ਚਾਹੀਦਾ? ਮੈਂ ਪੈਸੇ ਕੋਈ ਮਿਲਣੇ ਚਾਹੀਦੇ, ਲੱਭਣੇ ਚਾਹੀਦੇ। ਸੁਣੋ, ਤੁਸੀਂ ਸਾਰੀ ਗੱਲ ਦੀ ਇਸ ਟਾਈਮ ਬੇਰੋਜ਼ਗਾਰ ਵੀ ਰਹੋ, ਸਕੂਲ ਹੀ ਬੰਦ ਰਹੇ, ਤੁਸੀਂ ਚਪਰਾਸੀਆਂ ਪ੍ਰਾਈਵੇਟ ਸਕੂਲਾਂ ਕੰਮ ਕਰ ਰਹੇ ਸੀ, ਕੋਈ ਰੋਜ਼ਗਾਰ ਹੀ ਤੁਸੀਂ ਇੰਨਾ ਪੈਸੇ ਤੁਸੀਂ ਨਹੀਂ ਲੱਭਣੇ ਤਾਂ ਤੁਸੀਂ ਇਹ ਦੱਸੋ ਕਿ ਤੁਸੀਂ ਕਿਸ ਮੁਸ਼ਕਲ ਨਾਲ ਸ਼ਿਕਾਰ? ਬਹੁਤ ਮੁਸ਼ਕਲ ਹੈ ਸਰ, ਬਹੁਤ ਮੁਸ਼ਕਲ। ਅੱਛਾ ਨਾਜ਼ਰੀਨ, ਇਹ ਆਪਣੇ ਬਾਤ ਸੁਣੀ, ਇਨਕਾ ਕਹਿਣੇ ਕਾ ਮਕਸਦ ਇਹ ਹੈ ਕਿ ਇਨਕੇ 12,000 ਰੁਪਏ ਆਏ ਹੋਏ ਥੇ, ਇਨਕੇ ਪਾਸ ਇਨਕੇ ਮੋਬਾਈਲ ਕੇ ਉੱਪਰ SMS ਆਇਆ ਕਿ ਆਪਕੀ ਜੋ ਵਾਲਦਾ ਹੈ ਉਨਕੇ ਨਾਮ ਪੇ ਪੈਸੇ ਆਏ ਹੋਏ, ਤੋ ਇਹ ਜ਼ਾਹਰ ਸੀ ਬਾਤ ਹੈ ਕਿ ਯਹਾਂ ਪੇ ਇਨਕੋ ਉਨਕੇ ਵਾਲਦਾ ਫੋਤ ਹੋ ਗਏ ਥੇ, ਇਨਕੇ ਵਾਲਦਾ ਕੇ ਫੋਤ ਹੋਣੇ ਕੇ ਬਾਅਦ ਉਹਨਾਂ ਤੋਂ ਇਹ ਚਾਹੀਏ ਥਾ ਕਿ ਇਨਕੋ ਪੈਸੇ ਮਿਲਤੇ, ਕਿਉਂਕਿ ਸਾਨੀਆ ਨਿਸ਼ਤਰ ਸਾਹਿਬਾ ਨੇ ਕਿਹਾ ਥਾ ਕਿ 10 ਸਰਟੀਫਿਕੇਟ ਬਣਵਾ ਕੇ ਆਪ ਇਹ ਜੋ ਹੈ ਅਹਿਸਾਸ ਪ੍ਰੋਗਰਾਮ ਕਾ ਜੋ ਸੈਂਟਰ ਹੈ, ਜੋ ਦਫ਼ਤਰ ਹੈ, ਵਹਾਂ ਪੇ ਆਪ ਜਮ੍ਹਾਂ ਕਰਵਾਏ ਤੋ ਇਹ ਪੈਸੇ ਆਪਕੇ ਅਕਾਊਂਟ ਮੇਂ ਸ਼ਿਫਟ ਹੋ ਜਾਏਂਗੇ। ਇਹਨੇ ਬਿਲਕੁਲ ਉਸੇ ਤਰੀਕੇਕਾਰ ਕੋ ਫਾਲੋ ਕਰਤੇ ਹੋਏ ਲਾਕਡਾਊਨ ਕੇ ਦੌਰਾਨ ਕਿਸੀ ਸੇ ਕਿਰਾਇਆ ਲੈ ਕੇ, ਇਨਕੇ ਪਾਸ ਤੋ ਪੈਸੇ ਨਹੀਂ ਥੇ ਲੇਕਿਨ ਕਿਸੀ ਸੇ ਉਧਾਰ ਪੈਸੇ ਲੈ ਕੇ ਕਿਰਾਇਆ ਲੈ ਕੇ ਇਹ ਗਏ, ਵਹਾਂ ਸੇ ਉਹਨਾਂ ਨੇ ਡੈਥ ਸਰਟੀਫਿਕੇਟ ਬਣਵਾਇਆ। 10 ਸਰਟੀਫਿਕੇਟ ਬਣਵਾਉਣੇ ਕੇ ਬਾਅਦ ਫਿਰ ਜਬ ਇਹ ਵਾਪਸ ਇਨਕੇ ਦਫ਼ਤਰ ਮੇਂ ਗਏ, ਅਹਿਸਾਸ ਕੇ ਦਫ਼ਤਰ ਮੇਂ ਗਏ ਤੋ ਵਹਾਂ ਪੇ ਇਨਕੋ ਜੋ ਹੈ ਉਹਨੇ ਜੋ ਹੈ ਨਾ ਬਾਰ ਬਾਰ ਇਹ ਉਨਕੇ ਪਾਸ ਜਾਤੇ ਰਹੇ, ਇਹ ਕਭੀ ਕਹਤੇ ਰਹੇ ਆਪਕੋ ਮਿਲੇਂਗੇ, ਕਭੀ ਬਾਈ ਕੇ, ਕਭੀ ਬੇਟੀ ਕੇ, ਕਭੀ ਕਿਸੀ ਕੇ ਨਾਮ ਪੇ ਆਏਂਗੇ ਪੈਸੇ, ਕਿਉਂਕਿ ਇਹ ਪੈਸੇ ਇਸੀ ਲਈ ਆਏ ਥੇ ਕਿ ਜੋ ਲੋਕ ਲਾਕਡਾਊਨ ਕੇ ਦੌਰਾਨ ਮੁਤਾਸਰ ਹੋ ਚੁੱਕੇ ਥੇ, ਉਨਕੋ ਇਹ ਪੈਸੇ ਮਿਲਣੇ ਥੇ ਜੋ ਬੇਰੋਜ਼ਗਾਰ ਹੋ ਚੁੱਕੇ ਥੇ। ਜ਼ਾਹਰ ਸੀ ਬਾਤ ਹੈ ਇਨਕੋ ਸਭ ਲੋਕ ਜਾਣਤੇ ਹੋਂਗੇ, ਇਸ ਕਮੈਂਟਸ ਮੇਂ ਵੀ ਆਪ ਬਤਾ ਸਕਤੇ ਹੈ ਕਿ ਇਹ ਪ੍ਰਾਈਵੇਟ ਸਕੂਲ ਮੇਂ ਇੱਕ ਜੋ ਪ੍ਰਾਈਵੇਟ ਅਦਾਰਾ ਵਹਾਂ ਪੇ ਚਪਰਾਸੀ ਕਾ ਕੰਮ ਕਰ ਰਹੇ ਥੇ, ਵੋ ਵੀ ਬੰਦ ਹੋ ਗਿਆ, ਫਿਰ ਇਨਕੇ ਘਰ ਮੇਂ ਫਾਕੇ ਲੱਗਣਾ ਸ਼ੁਰੂ ਹੋ ਗਏ, ਆਜ ਵੀ ਇਹ ਕਰਜ਼ ਮੇਂ ਡੂਬੇ ਹੋਏ, ਲੇਕਿਨ ਇਹ 12,000 ਰੁਪਏ ਕਾ ਮੈਸੇਜ ਲੈ ਕੇ ਦਰ ਬਦਰ ਕੀ ਠੋਕਰੇ ਖਾ ਰਹੇ, ਘੂਮ ਰਹੇ ਕਿ ਇਹ ਪੈਸੇ ਮਿਲੇ, ਲੇਕਿਨ ਅਫਸੋਸ ਕਾ ਮੁਕਾਮ ਇਹ ਹੈ ਕਿ ਜਬ ਹਕੂਮਤ ਪਾਕਿਸਤਾਨ ਵਜ਼ੀਰ ਆਜ਼ਮ ਇਮਰਾਨ ਖਾਨ ਨੇ ਇਤਨਾ ਅੱਛਾ ਪ੍ਰੋਗਰਾਮ ਲਾਂਚ ਕੀਆ, ਫਿਰ ਉਸਕੇ ਅੰਦਰ ਸਾਨੀਆ ਨਿਸ਼ਤਰ ਸਾਹਿਬ ਨੇ ਬਹੁਤ ਹੀ ਅੱਛੀ ਮਿਹਨਤ ਕੀ, ਕਾਵਿਸ਼ ਕੀ, ਲੋਕੋਂ ਕੋ ਉਹਨਾਂ ਨੇ ਫੈਸੀਲੀਏਟ ਕੀਆ, ਇਸ ਤਮਾਮ ਤਰ ਕੋਸ਼ਿਸ਼ ਕੋ ਵੋ ਜੋ ਲੋਕ ਪੀਪਲਸ ਪਾਰਟੀ ਕੇ ਦੌਰ ਮੇਂ ਨੌਕਰੀ ਪੇ ਲਗਾਏ ਗਏ BASP ਕੇ, ਵੋ ਲੋਕ ਜੋ ਇਸ ਸਿਸਟਮ ਕੋ ਨਾਕਾਮ ਕਰਨੇ ਕੇ ਦਰਪੇ ਹੈ, ਔਰ ਵੋ ਇਸ ਕੋ ਭਰਪੂਰ ਤਰੀਕੇ ਸੇ ਨਾਕਾਮ ਕਰ ਰਹੇ ਹੈ ਕਿ ਜਨਾਬ ਕਿਸੀ ਕੋ ਪੈਸੇ ਨਾ ਮਿਲੇ ਤਾਂ ਕਿ ਲੋਕ ਇਸੀ ਤਰ੍ਹਾਂ ਜੋ ਹੈ ਇਹ ਕਹੇਂਗੇ ਸਿਸਟਮ ਖਰਾਬ ਹੈ। ਅਬ ਇਹ ਕਿਉਂਕਿ ਜੋ ਆਫਿਸ ਮੇਂ ਬੈਠਤਾ ਉਸਕੀ ਲਾਖੋਂ ਰੁਪਏ ਉਨ ਲੋਕੋਂ ਕੀ ਤਨਖਾਹ ਹੈ, ਲਾਖੋਂ ਰੁਪਏ ਆਖਿਰ ਕਿਸ ਲਈ ਦੀਏ ਜਾ ਰਹੇ ਹੈ ਕਿ ਇਨ ਲੋਕੋਂ ਕੋ ਫੈਸੀਲੀਏਟ ਕੀਆ ਜਾਏ, ਲੇਕਿਨ ਜਿਨ ਲੋਕੋਂ ਕੇ ਮੈਂ ਆਪਕੋ ਬਤਾਊਂ ਕਿ 80-90% ਕਿਸੀ ਕਾ ਵੀ ਮਸਲਾ ਨਹੀਂ ਹੱਲ ਹੋਇਆ, ਜਿਨ ਲੋਕੋਂ ਕੇ ਲੋਕ ਫੋਤ ਹੋ ਚੁੱਕੇ ਹੈ ਉਨਕੇ ਨਾਮ ਪੇ ਪੈਸੇ ਹੈ, ਕਿਸੀ ਕੋ ਵੀ ਨਹੀਂ ਮਿਲੇ, ਯਹਾਂ ਪੇ ਬਹੁਤ ਸਾਰੇ ਐਸੇ ਲੋਕ ਮੌਜੂਦ ਹੈ। ਇਹ ਅਬ ਮੇਰੇ ਪਾਸ ਆਏ ਹੈ, ਮੈਂ ਸਮਝਤਾ ਹੂੰ ਕਿ ਅਗਰ ਇਹ ਵੀਡੀਓ ਕਿਸੀ ਤੱਕ ਪਹੁੰਚਤੀ ਹੈ ਜ਼ਿੰਮੇਦਾਰਾਂ ਤੱਕ ਤੋ ਇਸ ਕਾ ਨੋਟਿਸ ਲਿਆ ਜਾਏ,
इनको कम अज़ कम जो इनका किराया लगा वो दे दिया जाए, कम अज़ कम वो कर्ज़ा दे दें, 4-5 हज़ार तो इनका किराया लग गया, बाकी छोड़ छड़ा के ये पैसे नहीं देते तो इनको कम अज़ कम ये किराया बेंजीर वाले जो लोग मुलाजमीन बैठते हैं आप उनका उनकी तनख्वाह से काट के इनको दिया जाए कि इनको इन्होंने जितनी इनको वहाँ पर इन्होंने जो है ना जा जा के वापस जो वापस आते रहे खाली हाथ लौटते रहे। तो उम्मीद है कि नाज़रीन आप इस आवाज़ को ज़्यादा से ज़्यादा शेयर करेंगे। मुझे इससे के लिए इजाज़त दीजिए। अल्लाह हाफिज़।